ਬਣੇ ਨੇ ਧੂਰੀ ਦੇ ਚਾਰ ਨੌਜਵਾਨ ਸਨਮਾਨ ਕਰਨ ਪਹੁੰਚੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਧੂਰੀ ਦੇ ਬੱਚਿਆਂ ਨੇ ਸਾਡੇ ਨਾਮ ਬਹੁਤ ਰੋਸ਼ਨ ਕੀਤਾ ਜੀ ਪੰਜਾਬ ਦਾ ਚਾਰ ਜੱਜ ਬਣੇ ਨੇ ਦੋ ਲੜਕੇ ਦੋ ਲੜਕੀਆਂ ਸਾਡੀਆਂ ਧੀਆਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ ਬਹੁਤ ਹੀ ਕਾਬਲੇ ਤਾਰੀਫ ਨੇ ਅੱਜ ਇਹਨਾਂ ਦੇ ਕੰਗ੍ਰੈਚੁਲੇਟ ਕਰਨ ਪਰਿਵਾਰ 'ਚ ਹਾਜ਼ਰ ਹੋਇਆ ਜੀ ਸਾਡਾ ਪਰਿਵਾਰ ਹੈ ਧੂਰੀ ਇੱਥੇ ਜੇ ਕੋਈ ਵੀ ਖੁਸ਼ੀ ਦੀ ਗੱਲ ਹੁੰਦੀ ਹੈ ਸਾਥੋਂ ਰਿਹਾ ਨਹੀਂ ਜਾਂਦਾ ਜੀ ਸਾਡਾ ਦਿਲ ਕਰਦਾ ਕਿ ਭੱਜ ਕੇ ਮਿਲ ਕੇ ਆਈਏ ਸੋ ਅੱਜ ਉਸੇ ਖੁਸ਼ੀ ਦੇ ਚੱਲਦੇ ਇਹਨਾਂ ਕੋਲ ਆਏ ਹਾਂ ਅਤੇ ਬਹੁਤ ਹੀ ਇੰਟੈਲੀਜੈਂਟ ਲੜਕੀ ਹੈ ਜੋ ਇਹਨਾਂ ਦੀ ਸਟੋਰੀ ਸੁਣੀ ਅੱਜ ਮੈਂ ਬਹੁਤ ਹੀ ਹਾਰਟ ਟੱਚਿੰਗ ਸਟੋਰੀ ਹੈ ਜੀ ਇਹਨਾਂ ਦੇ ਬ੍ਰਦਰ ਜੱਜ ਸੀਗੇ ਜਿਹੜੇ ਥੋੜ੍ਹੇ ਸਾਹਿਲ ਜੀ ਦੋ ਤਿੰਨ ਸਾਲ ਪਹਿਲਾਂ ਉਹਨਾਂ ਦਾ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਉਹਨਾਂ ਦਾ ਐਕਸੀਡੈਂਟ 'ਚ ਡੈਥ ਹੋ ਗਈ ਜੀ ਸੋ ਇੱਕ ਬੇਟੀ ਨੇ ਇੱਕ ਜਜ਼ਬਾ ਆਪਣੇ ਦਿਲ 'ਚ ਜਗਾ ਕੇ ਰੱਖਿਆ ਕਿ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਉਸੇ ਤਰ੍ਹਾਂ ਰੋਸ਼ਨ ਕਰਨਾ ਜਿਵੇਂ ਭਰਾ ਨੇ ਕਰਿਆ ਸੋ ਅੱਜ ਇਸ ਬੇਟੀ ਉਹ ਵੀ ਇੱਕ ਜੱਜ ਸਿਲੈਕਟ ਹੋਈ ਹੈ ਸੋ ਮੈਨੂੰ ਲੱਗਦਾ ਬਹੁਤ ਹੀ ਖੁਸ਼ੀ ਦੀ ਗੱਲ ਹੈ ਅਤੇ ਜਿਹੜੇ ਕਹਿੰਦੇ ਨੇ ਕੁੜੀਆਂ ਜੰਮਣ ਤੋਂ ਡਰਦੇ ਨੇ ਜਿਹੜੇ ਕੁੱਖਾਂ 'ਚ ਮਾਰਦੇ ਨੇ ਮੈਂ ਅੱਜ ਉਹਨਾਂ ਨੂੰ ਕਹਿਣਾ ਚਾਹੂੰਗੀ ਕਿ ਇੱਕ ਬੇਟੀ ਇੰਸਪੀਰੇਸ਼ਨ ਹੈ ਸਾਡੇ ਲਈ ਜੇ ਇਸ ਬੇਟੀ ਨੇ ਨਾਮ ਰੋਸ਼ਨ ਕੀਤਾ ਤਾਂ ਹੋਰ ਵੀ ਕਰ ਸਕਦੀਆਂ ਨੇ ਸਾਨੂੰ ਇਹੋ ਜਿਹੀਆਂ ਮਾੜੀਆਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਅਤੇ ਧੀਆਂ ਜਿਹੜੀਆਂ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ ਤੁਹਾਡੀ ਧੂਰੀ ਦਾ ਮਾਣ ਵਧਾਇਆ ਅਸੀਂ ਧੰਨਵਾਦ ਕਰਦੇ ਹਾਂ ਅਤੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਨੌਜਵਾਨ ਵਿਦੇਸ਼ ਜਾ ਰਹੇ ਨੇ ਉਹਨਾਂ ਨੂੰ ਇੱਥੇ ਪੜ੍ਹਨ ਬਾਰੇ ਕੀ ਕਹਿਣਾ ਦੇਖੋ ਜੀ ਮਿਹਨਤ ਕਰਿਆ ਸਭ ਕੁਝ ਮਿਲਦਾ ਆਪਾਂ ਮਿਹਨਤ ਤੋਂ ਭੱਜ ਜਾਂਦੇ ਹਾਂ ਕਈ ਵਾਰੀ ਜੇ ਆਪਾਂ ਮਿਹਨਤ ਕਰੀਏ ਤਾਂ ਇੱਥੇ ਵੀ ਉਹੀ ਫੈਸਿਲਿਟੀਜ਼ ਨੇ ਜੋ ਬਾਹਰ ਨੇ ਆਪਾਂ ਬਾਹਰ ਇਹਨਾਂ ਨੇ ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਹਾਂ ਜੀ ਉੱਥੇ ਜਾ ਕੇ ਦਿਨ ਰਾਤ ਸਾਡੇ ਬੱਚੇ ਮਿਹਨਤ ਕਰਦੇ ਆ ਕਈ ਪਰੇਸ਼ਾਨ ਹੁੰਦੇ ਨੇ ਕਈ ਵਾਰੀ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਜਿੱਥੇ ਦਿਲ ਦੁਖਦਾ ਕਿ ਕੈਨੇਡਾ 'ਚ ਗਏ ਜੀ 10 ਦਿਨ ਹੋਏ ਸੀਗੇ ਡੈਥ ਹੋ ਗਈ ਜੀ 15 ਦਿਨ ਹੋਏ ਸੀਗੇ ਮਹੀਨਾ ਹੋਇਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਇੱਥੇ ਪੜ੍ਹੀਏ ਇੱਥੇ ਲਿਖੀਏ ਸਰਕਾਰ ਓਪਰਚੁਨਿਟੀਜ਼ ਦੇ ਰਹੀ ਹੈ ਜੋਬਸ ਪ੍ਰੋਵਾਈਡ ਕਰ ਰਹੀ ਹੈ ਇੱਥੇ ਪੰਜਾਬ ਸਰਕਾਰ ਸੋ ਇੱਥੇ ਰਹਿਣ ਇੱਥੇ ਕੰਮ ਕਰਨ ਜੀ ਪੰਜਾਬ ਲਈ ਵੀ ਵਧੀਆ ਅਤੇ ਪਰਿਵਾਰਾਂ ਲਈ ਵੀ ਵਧੀਆ ਮੈਮ ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਐਜੂਕੇਸ਼ਨ ਦੇ ਲਈ ਦੇਖੋ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਪੜ੍ਹੀਏ ਲਿਖੀਏ ਪਰਿਵਾਰ ਦਾ ਮਾਂ ਪਿਓ ਦਾ ਅਤੇ ਸਮਾਜ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰੀਏ ਅਤੇ ਕਿਸੇ ਚੀਜ਼ ਦੀ ਆਪਣੇ ਦੇਸ਼ 'ਚ ਕੋਈ ਘਾਟ ਨਹੀਂ ਹੈ ਆਪਾਂ ਦੇਸ਼ ਤੋਂ ਭੱਜ ਜਾਂਦੇ ਹਾਂ ਕਈ ਵਾਰੀ ਪਰ ਇਹ ਆਪਾਂ ਨੂੰ ਕੰਮ ਛੱਡਣਾ ਚਾਹੀਦਾ ਅਤੇ ਦੇਸ਼ 'ਚ ਰਹਿ ਕੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਭੈਣ ਜੀ ਅੱਜ ਸੀਐਮ ਸਾਹਿਬ ਦੇ ਮੈਸੇਜ ਆਏ ਨੇ ਸਨਮਾਨ ਕਰਨਾ ਇੱਕ ਭਰਾ ਦਾ ਸੁਪਨਾ ਪੂਰਾ ਕਰਿਆ ਅਤੇ ਸ਼ਹਿਰ ਦਾ ਨਾਮ ਚੁੱਕਾ ਹੈ ਕੀ ਕਹਿਣਾ ਚਾਹੁੰਦੇ ਹੋ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਮ ਆਏ ਸਾਡਾ ਮਾਣ ਵਧਿਆ ਕਿ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੇਰੇ ਪੇਰੈਂਟਸ ਸਭ ਨੂੰ ਮੇਰੇ ਜਿੰਨੇ ਵੀ ਫੈਮਿਲੀ ਮੈਂਬਰਸ ਨੇ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਹੁਣ ਤੱਕ ਮੇਰੇ ਨਾਲ ਰਹੇ ਨੇ ਸਾਰੇ ਮੇਰੇ ਭਰਾ ਮੇਰੇ ਸਾਰੇ ਜਿੰਨੇ ਵੀ ਹੈਗੇ ਹੈ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਮੇਰਾ ਨਾਮ ਚਮਕਿਆ ਅੱਜ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਓਪਰਚੁਨਿਟੀਜ਼ ਬਹੁਤ ਨੇ ਉਰੇ ਗ੍ਰੈਬ ਕਰੋ ਉਹਨਾਂ ਨੂੰ ਠੀਕ ਹੈ ਅਤੇ ਆਪਣੀ ਮਿਹਨਤ ਕਰਦੇ ਰਹੋ ਸਕਸੈਸਲੀ ਕੋਈ ਸ਼ਾਰਟਕੱਟ ਹੈ ਨਹੀਂ ਗਾ ਮੈਂ ਬਾਰ ਬਾਰ ਕਹਿੰਦੀ ਹਾਂ ਹਾਰਡ ਵਰਕ ਇਜ਼ ਦ ਓਨਲੀ ਕੀ ਅਤੇ ਹਾਰਡ ਵਰਕ ਕਰਦੇ ਰਹੋ ਆਪਣਾ ਕੰਸਿਸਟੈਂਟ ਰਹੋ ਆਪਣੇ ਅਤੇ ਤੁਸੀਂ ਉਚਾਈਆਂ ਪੱਕਾ ਛੂਓਗੇ ਡਾਕਟਰ ਸਾਹਿਬ ਸੀਐਮ ਸਾਹਿਬ ਦੇ